हेलो, हाँ जी, सत श्री अकाल सारे जी। तो वेलकम बैक टू माई चैनल। अज असी चले हाँ जी तुहानू एक स्पैशल जगह दिखाउण, क्रिस्टल आर्क। क्रिस्टल आर्क ये वैनकूवर दे विच शॉप है जी। तो यह अवनीत होनी ये मेरी भाण जी हैं, दोनों इन्हों नू बहुत शौक है वो शॉप ते जाण दा। तो वैसे भी बहुत वधिया अट्रैक्शन है, बहुत वधिया चीज़ है देखने वाली। यह वैनकूवर गैस टाउन दे विच आ, सॉरी गैस टाउन दे विच नहीं, जीएल टाउन दे विच आ, मैनू याद भुल गया। तो आप चले हाँ उधर नू, तो तुहानू स्टोर भी दिखा लांगे, तो तुहानू एरिया भी दिखा लांगे तो जिथे स्टोर आ। हो सकता तुहानू अज दा ब्लॉग ते वीडियो वधिया लगे, तो जे वधिया लगदी आ लाइक ते शेयर जरूर करो सारे ना। तो प्लीज़ अपना चैनल जरूर सारे जने अपने वीरा भैणा नू यारां दोस्तां नू जरूर सारे नू रेकमेंड करो, तो सारे नू रिक्वेस्ट करो जी तो सबसक्राइब कर। आ जाओ फिर चलिए। हाँ जी, लो जी, बीबियां दो अपने ना होर जुड़ गई जाण नू, ते हुण इह तीन बीबियां मेरे नाल हो गई, ईना, मीना ते डीका। ते हुण आपां चले आ ते करदे आ वीडियो स्टार्ट, उत्थे जा के नाले राह दे विच व्यू दी वीडियो बनावांगे, उत्थे जाके मिलदे आ जी। फिर आ जाओ चलिए। लो जी, अज आप हैगे आ ड्राइविंग तो ऑफ। एक मिनट मोड जहा कट रही भैड़ा जहा। तो अज आप ड्राइविंग तो छुट्टी दी जी। अज आप कैमरामैन बन के चले हैं, प्रॉपर यूट्यूबर। तो बीबी अज अपनी गड्डी कहती मैं चला ली नहीं, चलो आँदी तो नहीं चलानी, पर आप कह तो चल अज चला ला जिदा की मर्जी आ। तो आप कर रहे हैं वीडियो शूट, ये कर रही है ड्राइव, तो और दो पिछे बीबियाँ पैसेंजर बैठिया पिछे वी आई पीस और बैठे हैं, मगर कर रहे इंजॉय, देख रहे हैं व्यू रिचमंड दिया सड़क एडमिंटन तो मूव हो के। लो जी, आह आप जा रहे हैं ओक ब्रिज के उपर। ये हैगा जी अपने जिहड़ा रिचमंड नू ते वैनकूवर नू डिवाइड करदा, ये ओक ब्रिज आ, सॉरी जोड़दा कह लो। उधरली साइड ते तुसीं देख सकदे आ काफ़ी दूर अपने पै जांदा हैगा जी नाइट ब्रिज। ये एक इधरली साइड ते अपने पै जांदा जी, ओह तुसीं पिछे देख ही सकदे शायद, ते ओह पै जांदा जी अपने ऑर्थर लेंग ब्रिज। ये तीन ब्रिज जिहड़े आ रिचमंड नू ते वैनकूवर नू जोड़दे आ, ते तीनों ही अपने लागे आ। ते पांच मिनट आपां बस ड्राइव करी दी आ ते वैनकूवर जेंटर हो जीदा, ते वैनकूवरों पांच मिनट ड्राइव करी दी ते रिचमंड जेंटर हो जीदा। हाँ जी, लो जी, पहला आपां ओक स्ट्रीट ते जा रहे सीगे, ते हुण आपां ग्रैनविल ते जा रहे हैं, क्योंकि क्रिस्टल आर्क जिहड़ा स्टोर आ उहनू जाण दे लई आपां नू ग्रैनविल लैणी पैणी है जी। ते ग्रैनविल तो बाद जिहड़ा आपां यील टाउन नू एग्जिट कढ़णा आ, फिर आप उत्थे जाके वीडियो शूट करांगे, ते तुहानू दसांगे ग्रैनविल ते जांदे होए आपां किहड़ा एग्जिट लवांगे। हाँ जी, लो जी, आपां वैसट आपां 8 तो भी मुड़ सकते हैं, 7 तो भी, ते 5th तो भी मुड़ सकते हैं। आपां इस टाइम ग्रैनविल आपां मिलादा हैगी जी 14 दे उपर, लो जी हुण आपां 12 एवेन्यू ते आ गए हैं। तो आप 5th एवेन्यू तो आप राइट करांगे, तो हैमलॉक स्ट्रीट तो लैफ्ट करांगे। लो जी, अपने 5th ते आपां नूं थोड़ी जी ट्रैफिक आ, तो आप 5th ते राइट करन नालों इंस्टेड 5th ते आप 8th ते राइट करांगे। 8th ते राइट करन तो बाद फिर आप हैमलॉक ते आपां लैफ्ट करांगे जी। हाँ जी, लो जी, आ हैगी आ हैमलॉक स्ट्रीट, इतों आप लैफ्ट कर ली आ, तो हुण आपां नाल ही लैफ्ट लाइन दे विच रवांगे
ਜਿਹੜਾ ਤੁਸੀਂ ਅੱਗੇ ਜਾ ਕੇ ਦੇਖ ਸਕਦੇ ਆ 4th ਐਵਨਿਊ ਵੈਸਟ ਦਾ ਸਾਈਨ ਆਉਣਾ ਆ ਉਹ ਆਪਾਂ ਫੋਲੋ ਕਰਾਂਗੇ ਆਪਾਂ ਰਾਈਟ ਲੇਨ 'ਚ ਨਹੀਂ ਰੱਖਾਂਗੇ ਜੇ ਰਾਈਟ ਲੇਨ 'ਚ ਰੱਖੀ ਤਾਂ ਆਪਾਂ ਗ੍ਰੈਨਵਲ ਬ੍ਰਿਜ ਚੜ੍ਹ ਜਾਵਾਂਗੇ ਲਓ ਜੀ 4th ਐਵਨਿਊ ਵੈਸਟ ਤੁਸੀਂ ਦੇਖ ਲਿਆ ਇਹਦੇ ਵਿੱਚ ਆਪਾਂ ਰਵਾਂਗੇ ਤਾਂ ਹੁਣ ਆਪਾਂ ਰਾਈਟ ਲੇਨ 'ਚ ਰੱਖਾਂਗੇ ਕਾਰ ਹੁਣ ਆਪਾਂ ਰਾਈਟ ਕਰਾਂਗੇ ਇੱਥੋਂ ਅੱਗੇ ਜਾ ਕੇ ਆਪਣੀ ਸਟਰੀਟ ਆਉਣੀ ਹੈ ਜੀ ਨਹੀਂ ਹਾਂਜੀ ਆਹ ਵਾਲੀ ਸਟਰੀਟ ਪਹਿਲੀ ਸਟਰੀਟ ਆਪਣੇ ਆਹ ਆਉਣੀ ਹੈ ਰਾਈਟ ਕਰਨ ਐਂਡਰਸਨ ਸਟਰੀਟ ਇੱਥੋਂ ਆਪਾਂ ਰਾਈਟ ਕਰਾਂਗੇ ਜੀ ਅਤੇ ਇੱਥੇ ਆਪਾਂ ਰਾਈਟ ਕਰਾਂਗੇ ਅਤੇ ਸਿੱਧੀ ਜੀਐਲ ਟਾਊਨ ਦੇ ਵਿੱਚ ਐਂਟਰ ਕਰ ਜੂਗੀ ਜੀ ਲਓ ਜੀ ਇਹ ਆਪਣੇ ਜੀਐਲ ਟਾਊਨ 'ਚ ਐਂਟਰ ਕਰ ਗਏ ਆਪਾਂ ਲਓ ਜੀ ਆਪਾਂ ਹਾਲੇ ਸਿੱਧੇ ਜਾਵਾਂਗੇ ਆ ਗਿਆ ਜੀ ਗ੍ਰੈਨਵਲ ਆਈਲੈਂਡ ਇਹਨੂੰ ਯੇਲ ਟਾਊਨ ਵੀ ਕਹਿੰਦੇ ਆ ਅਤੇ ਇਹਨੂੰ ਗ੍ਰੈਨਵਲ ਆਈਲੈਂਡ ਵੀ ਕਹਿੰਦੇ ਆ ਜੀ ਆਪਾਂ ਰਾਈਟ ਲੇਨ 'ਚ ਰੱਖਾਂਗੇ ਜਦੋਂ ਗ੍ਰੈਨਵਲ ਬ੍ਰਿਜ ਦੇ ਆਪਾਂ ਥੱਲੇ ਹੁੰਦੀ ਤੁਸੀਂ ਦੇਖ ਸਕਦੇ ਆਪਾਂ ਲੰਘ ਰਹੇ ਹਾਂ ਅਤੇ ਬਸ ਆਪਾਂ ਇੱਥੋਂ ਰਾਈਟ ਕਰਾਂਗੇ ਹੌਲੀ ਹੌਲੀ ਰੱਖੀ ਕਰ ਅਤੇ ਇੱਥੋਂ ਰਾਈਟ ਕਰਾਂਗੇ ਔਰ ਜਿੱਥੇ ਤੁਸੀਂ ਦੇਖ ਸਕਦੇ ਅੱਗੇ ਜਾ ਕੇ ਬਲੈਕ ਟਰੱਕ ਆ ਖੜ੍ਹਾ ਜੀ ਅਤੇ ਬਸ ਇੱਧਰਲੀ ਸਾਈਡ 'ਤੇ ਰਾਈਟ ਹੈਂਡ ਸਾਈਡ ਇੱਧਰ ਪਿੱਛੇ ਜਾ ਕੇ ਸ਼ੋਪ ਹੈਗੀ ਆ ਪਰ ਆਪਾਂ ਇੱਥੇ ਪਹਿਲਾਂ ਕਿਤੇ ਪਾਰਕਿੰਗ ਲੱਭ ਲਈਏ ਜੀ ਅਤੇ ਇੱਧਰ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਕ੍ਰਿਸਟਲ ਆਰਕ ਦੀ ਸ਼ੋਪ ਪਿੱਛੇ ਆਪਾਂ ਲੰਘ ਗਏ ਜੀ ਬਸ ਇੱਥੇ ਆਪਾਂ ਪਹਿਲਾਂ ਪਾਰਕ ਲਾ ਲਈਏ ਫਿਰ ਸ਼ੂਟ ਕਰਦੇ ਹਾਂਜੀ ਲਓ ਜੀ ਸਾਨੂੰ ਪਾਰਕਿੰਗ ਇੱਥੇ ਮਿਲ ਗਈ ਆ ਅਤੇ ਉਹ ਗੱਡੀ ਆਪਣੀ ਪਾਰਕ ਹੋ ਗਈ ਆ ਜੀ ਇਹ ਉਹ ਹੈਗਾ ਜੀ ਗ੍ਰੈਨਵਲ ਬ੍ਰਿਜ ਅਤੇ ਇੱਧਰ ਆਪਣੀ ਕਾਰ ਪਾਰਕ ਕਰ ਲਈ ਆ ਬੀਬੀਆਂ ਨੇ ਇਹ ਆ ਜੀ ਜੀਐਲ ਟਾਊਨ ਇਹਨੂੰ ਗ੍ਰੈਨਵਲ ਆਈਲੈਂਡ ਵੀ ਕਹਿੰਦੇ ਆ ਤੁਸੀਂ ਦੇਖ ਸਕਦੇ ਆ ਇਹ ਬਹੁਤ ਛੋਟਾ ਜਿਹਾ ਟਾਊਨ ਆ ਅਤੇ ਬਹੁਤ ਵਧੀਆ ਟਾਊਨ ਆ ਇੱਥੇ ਰੈਸਟੋਰੈਂਟ ਵੀ ਕਾਫੀ ਹੈਗੇ ਆ ਅੱਜ ਅੱਗੇ ਚੱਲਦੇ ਹਾਂ ਉੱਧਰ ਕ੍ਰਿਸਟਲ ਆਰਕ ਸਟੋਰ ਵੱਲ ਲਓ ਜੀ ਇੱਥੇ ਪੇ ਪਾਰਕਿੰਗ ਆ ਅਤੇ ਆਪਾਂ ਘੰਟੇ ਡੇਢ ਘੰਟੇ ਦੀ ਪਾਰਕਿੰਗ ਪਾ ਲਵਾਂਗੇ ਹਾਂਜੀ ਡੇਢ ਘੰਟੇ ਦੀ ਪਾ ਲਈ ਅਤੇ ਡੇਢ ਘੰਟੇ ਦੀ ਪਾਰਕਿੰਗ ਪਾ ਲਵਾਂਗੇ ਇੱਧਰ ਸਿੰਮੀ ਅਤੇ ਅਵਨੀਤ ਇਹ ਵੀ ਕਰ ਰਹੀਆਂ ਇੰਜੋਏ ਅਤੇ ਇੱਥੇ ਸਿਰਫ $2 ਐਨ ਆਵਰ ਪਾਰਕਿੰਗ ਆ ਜੀ ਅਤੇ ਕਾਫੀ ਚੀਪ ਆ $2 ਘੰਟੇ ਦੇ ਪਾਰਕਿੰਗ ਆ ਅਤੇ ਨੋਟ ਵੈਰੀ ਐਕਸਪੈਂਸਿਵ ਅਤੇ ਆ ਜਾਓ ਅੱਗੇ ਚੱਲਦੇ ਹਾਂ ਤੁਹਾਨੂੰ ਟਾਊਨ ਦਿਖਾਉਂਦੇ ਹਾਂ ਇਹ ਸਾਰਾ ਆ ਦੇਖੋ ਜੀ ਇਹ ਹੈਗਾ ਯੇਲ ਟਾਊਨ ਆਇਆ ਜੀ ਲਾਇਬ੍ਰੇਰੀ ਇੱਥੇ ਦੀ ਆਇਓ ਜੀ ਤੁਹਾਨੂੰ ਸਾਰਾ ਟਾਊਨ ਇਹ ਦਿਖਾਉਣੇ ਆ ਅਤੇ ਆਹ ਸਾਰੇ ਸਟੋਰ ਆ ਇੱਥੇ ਦੇ ਇੱਧਰ ਵੀ ਸੈਰਾਮਿਕ ਸਟੂਡੀਓ ਆ ਇਹ ਸਾਰਾ ਜੀ ਉਹ ਸਟੋਰ ਫਰੰਟ ਥੀਏਟਰ ਆ ਜੀ ਉੱਧਰ ਇੱਧਰ ਉਹ ਪਿੱਛੇ ਬੱਚਿਆਂ ਦੇ ਖੇਡਣ ਵਾਲੀ ਪਾਰਕ ਵੀ ਹੈ ਜੀ ਬਣੀ ਹੋਈ ਇੱਧਰਲੀ ਸਾਈਡ 'ਤੇ ਵੀ ਕਾਫੀ ਸ਼ੋਪਾਂ ਆ ਅਤੇ ਇੱਧਰਲੀ ਸਾਈਡ ਤੋਂ ਐਂਟਰੈਂਸ ਆ ਜਿੱਧਰ ਆਪਾਂ ਐਂਟਰ ਕੀਤਾ ਸੀਗਾ ਜੀ ਉਹ ਆਪਣਾ ਹੈਗਾ ਗ੍ਰੈਨਵਲ ਬ੍ਰਿਜ ਅਤੇ ਇੱਧਰਲੀ ਸਾਈਡ ਆਪਣਾ ਹੈਗਾ ਕ੍ਰਿਸਟਲ ਆਰਕ ਸਟੋਰ ਆ ਜਾਓ ਫਿਰ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ ਜੀ ਕਾਫੀ ਵਧੀਆ ਆਇਆ ਜੀ ਆਈਲੈਂਡ ਸਾਡਾ ਤੁਹਾਨੂੰ ਇਹ ਅੱਜ ਦਾ ਵਲੌਗ ਤੁਹਾਨੂੰ ਵੀਡੀਓ ਵਧੀਆ ਲੱਗੇ ਕਿਉਂਕਿ ਸਟੋਰ ਆ ਗਿਆ ਆਪਣੇ ਸਾਹਮਣੇ ਲਓ ਜੀ ਆਹ ਹੈਗਾ ਆਪਣਾ ਕ੍ਰਿਸਟਲ ਆਰਕ ਸਟੋਰ ਤੁਸੀਂ ਦੇਖ ਸਕਦੇ ਹਾਂ ਇਹ ਕ੍ਰਿਸਟਲ ਆਰਕ ਸਟੋਰ ਆ ਉਹ ਪਿੱਛੇ ਕੈਫੇ ਆ ਆਪਾਂ ਉੱਥੇ ਵੀ ਚੱਲਾਂਗੇ ਲੇਟਰ ਔਨ ਅਤੇ
ਕਾਫੀ ਸ਼ਾਫੀ ਪੀਵਾਂਗੇ ਉੱਥੇ ਅਤੇ ਇਹ ਬਹੁਤ ਹੀ ਵਧੀਆ ਸਟੋਰ ਆ ਜੀ, ਬਹੁਤ ਹੀ ਵਧੀਆ ਏਰੀਆ ਇਹ। ਅਤੇ ਆ ਪਿੱਛੇ ਪਾਰਕ ਆ ਇਧਰਲੇ ਸਾਈਡ 'ਤੇ, ਬਹੁਤ ਵਧੀਆ ਬਣੀ ਹੋਈ। ਅਤੇ ਆਪਾਂ ਨੂੰ ਲਾਈਨ 'ਚ ਲੱਗਣਾ ਪੈਣਾ, ਅਤੇ ਕਾਫੀ ਲਾਈਨ ਆਪਾਂ ਸਟੋਰ 'ਚ ਐਂਟਰ ਕਰਨ ਲਈ, ਅਤੇ ਅੰਦਰ ਜਾ ਕੇ ਵੀਡੀਓ ਸ਼ੂਟ ਕਰਾਂਗੇ। ਲਓ ਜੀ, ਤੁਸੀਂ ਦੇਖ ਸਕਦੇ ਆ ਬਹੁਤ ਹੀ ਵਧੀਆ ਆਪਣੇ ਟਾਊਨ ਆ, ਅਤੇ ਤੁਸੀਂ ਵੀ ਜ਼ਰੂਰ ਇੱਥੇ ਘੁੰਮਣ ਆ ਸਕਦੇ ਹਾਂ। ਅਤੇ ਆਹ ਆਪਣੀ ਹੈਗੀ ਆ ਜੀ ਕ੍ਰਿਸਟਲ ਆਰਕ, ਇਹ ਸ਼ੌਪ ਆ, ਇੱਥੇ ਬਹੁਤ ਹੀ ਪਿਆਰੇ ਪਿਆਰੇ ਵਧੀਆ ਵਧੀਆ ਸਟੋਨ ਆ। ਹਾਂਜੀ, ਲਓ ਜੀ ਆਪਾਂ ਲਾਈਨ ਦੇ ਵਿੱਚ ਲੱਗੇ ਹੋਏ ਹਾਂ। ਆਹ ਕਿਡਜ਼ ਮਾਰਕੀਟ ਆ ਜੀ, ਇਹ ਜੇਲ ਟਾਊਨ ਦੇ ਵਿੱਚ, ਅਤੇ ਉਹ ਪਾਰਲੀ ਸਾਈਡ ਤੋਂ ਉਹ ਜਿਹੜਾ ਗੇਟ ਉੱਧਰ, ਅਤੇ ਉਹਦੇ ਵਿੱਚ ਉੱਥੋਂ ਦੀ ਐਂਟਰੈਂਸ ਆ। ਤੁਸੀਂ ਆਪਣੇ ਬੱਚਿਆਂ ਨੂੰ ਲਿਆ ਸਕਦੇ ਹਾਂ ਇੱਥੇ, ਅਤੇ ਤੁਸੀਂ ਲਿਆ ਸਕਦੇ, ਇਹਨਾਂ ਨੂੰ ਜ਼ਰੂਰ ਦਿਖਾ ਲਓ, ਬਹੁਤ ਹੀ ਵਧੀਆ ਹੈ ਜੀ ਇਹ ਬੱਚਿਆਂ ਲਈ। ਉਹ ਹੈਗਾ ਜੀ ਆਪਣੇ ਔਰਗੈਨਿਕ ਕੌਫੀ ਹਾਊਸ, ਅਤੇ ਇੱਧਰ ਬਹੁਤ ਵਧੀਆ ਪਾਰਕ ਆ, ਅਤੇ ਇੱਧਰ ਪਾਣੀ ਹੈ ਪਿੱਛੇ, ਆ ਜਾਓ ਤੁਹਾਨੂੰ ਇਹਦਾ ਵੀ ਜਾ ਕੇ ਵਿਊ ਦਿਖਾਉਂਦੇ। ਪਾਰਕ ਆ ਜੀ ਇਹ, ਅਤੇ ਉਹ ਆਪਣਾ ਕ੍ਰਿਸਟਲ ਆਰਕ ਦਾ ਸਟੋਰ ਜਿਹੜਾ ਆ ਉੱਧਰਲੀ ਸਾਈਡ 'ਤੇ ਰਹਿ ਗਿਆ, ਅਤੇ ਆਪਾਂ ਇੱਥੋਂ ਦੀ ਵੋਕ ਕਰਕੇ ਚੱਲਦੇ ਹਾਂ ਅੱਗੇ। ਲਓ ਜੀ, ਤੁਹਾਨੂੰ ਹੋਰ ਆਪਾਂ ਥੋੜ੍ਹਾ ਅੱਗੇ ਤੱਕ ਥੋੜ੍ਹਾ ਅੱਗੋਂ ਤੁਹਾਨੂੰ ਦਿਖਾ ਦਿੰਦੇ ਹਾਂ। ਡੱਕਾਂ ਇਹਦੇ ਵਿੱਚ ਇਸ਼ਨਾਨ ਕਰ ਰਹੀਆਂ, ਨਹਾ ਰਹੀਆਂ। ਹਾਂਜੀ, ਆ ਆ ਜੀ ਕ੍ਰਿਸਟਲ ਆਰਕ ਸ਼ੌਪ, ਲਓ ਜੀ ਤੁਸੀਂ ਦੇਖ ਸਕਦੇ ਹਾਂ ਕਿੰਨੇ ਪਿਆਰੇ ਪਿਆਰੇ ਵਧੀਆ ਵਧੀਆ ਸਟੋਨ ਆ ਜੀ। ਬਹੁਤ ਹੀ ਸੋਹਣੀ ਸ਼ੌਪ ਆ ਜੀ, ਤੁਸੀਂ ਜ਼ਰੂਰ ਇੱਥੇ ਦੇਖਣ ਆਓ।
ਬਹੁਤ ਹੀ ਵਧੀਆ ਸ਼ੋਪ ਆ ਜੀ। ਤੇ ਆ ਇੱਧਰ ਬੀਬੀਆਂ ਆਪਣੀਆਂ ਸ਼ੋਪਿੰਗ ਕਰ ਰਹੀਆਂ। ਹਾਂਜੀ, ਕਿੱਦਾਂ ਲੱਗੀ ਜੀ ਅੱਜ ਦੀ ਵੀਡੀਓ ਅਤੇ ਇਹ ਸ਼ੋਪ? ਜੇ ਵਧੀਆ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ ਸਾਰਿਆਂ ਨਾਲ। ਤੁਹਾਡੇ ਨਾਲ ਹੋਰ ਵੀ ਵੀਡੀਓ ਲੈ ਕੇ ਆਉਂਦੇ ਰਹਾਂਗੇ ਇੱਦਾਂ ਦੀਆਂ, ਤੁਹਾਨੂੰ ਵਧੀਆ ਵਧੀਆ ਚੀਜ਼ਾਂ ਜਿਹੜੀਆਂ ਵੈਨਕੂਵਰ ਦੇ ਵਿੱਚ ਉਹ ਸਾਰੀਆਂ ਤੁਹਾਨੂੰ ਦਿਖਾਉਂਦੇ ਰਹਾਂਗੇ। ਹਾਂਜੀ, ਲਓ ਜੀ ਫਿਰ ਅੱਜ ਦਾ ਵਲੋਗ ਸਾਡਾ ਇੱਥੇ ਫਿਨਿਸ਼ ਹੁੰਦਾ ਅਤੇ ਨੈਕਸਟ ਹੁਣ ਅਸੀਂ ਪਾਰਟ 2 ਬਣਾਵਾਂਗੇ ਅਤੇ ਜੀਵਨ ਸਿੰਘ ਨੂੰ ਲੈ ਕੇ ਆਵਾਂਗੇ ਨਾਲ, ਨਾਲੇ ਬਾਈਕ ਰੈਂਟ ਕਰਾਂਗੇ ਅਤੇ ਨਾਲੇ ਜਿਹੜਾ ਆਪਾਂ ਬੱਚਿਆਂ ਵਾਲਾ ਸਟੋਰ ਸੀ ਜਿੱਥੇ ਰਾਈਡਾਂ ਰੂਈਡਾਂ ਪਲੇ ਕਰਨ ਲਈ ਸਾਰਾ ਗੇਮਿੰਗ ਸਾਰੀਆਂ ਅੰਦਰ ਲੱਗੀਆਂ ਹੋਈਆਂ ਉਹਦਾ ਵਲੋਗ ਬਣਾਵਾਂਗੇ। ਅਤੇ ਜੇ ਅੱਜ ਦੀ ਵੀਡੀਓ ਅਤੇ ਅੱਜ ਦਾ ਵਲੋਗ ਤੁਹਾਨੂੰ ਵਧੀਆ ਲੱਗਾ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ ਸਾਰਿਆਂ ਨਾਲ। ਮਿਲਦੇ ਹਾਂ ਜੀ ਫਿਰ ਨਵੀਂ ਵੀਡੀਓ 'ਚ। ਬਾਏ ਬਾਏ।